ਸਥਾਨਕ ਸ਼ਹਿਰ ਦੇ ਬੰਗੀ ਰੋਡ ਨੇੜੇ ਸਟਾਪਲਸ ਸਕੂਲ ਵਿਖੇ ਪ੍ਰਿੰਸੀਪਲ ਸਾਰਿਕਾ ਸ਼ਰਮਾ ਅਤੇ ਸਕੂਲ ਦੇ ਚੇਅਰਮੈਨ ਵਿਜੇ ਕੁਮਾਰ ਲਹਿਰੀ ਦੀ ਵਿਸ਼ੇਸ਼ ਅਗਵਾਈ ਹੇਠ ਸਮੂਹ ਅਧਿਆਪਕਾਂ ਦੇ ਵਿਸ਼ੇਸ਼ ਸਹਿਯੋਗ ਨਾਲ ਇਨਵੈਸਟਰ ਸੈਰੇਮਨੀ ਕਰਵਾਈ ਗਈ, ਜਿਸ ਦੀ ਸ਼ੁਰੂਆਤ ਸਕੂਲ ਦੇ ਪ੍ਰਧਾਨ ਤੇਲੂ ਰਾਮ ਲਹਿਰੀ ਅਤੇ ਫਾਈਨੈਂਸ ਸੈਕਟਰੀ ਭੂਸ਼ਣ ਕੁਮਾਰ ਲਹਿਰੀ ਨੇ ਤਿਰੰਗਾ ਝੰਡਾ ਲਹਿਰਾ ਕੇ ਕੀਤੀ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਸਾਡਾ ਮੇਨ ਮਕਸਦ ਸੀ ਵੀ ਇਹਨਾਂ ਬੱਚਿਆਂ ਨੂੰ ਇੱਕ ਕੁਆਲਿਟੀ ਲੀਡਰਸ਼ਿਪ ਕੁਆਲਿਟੀ ਮੇਨਟੇਨ ਕਰਨ ਵਾਸਤੇ ਇਹਨਾਂ ਨੂੰ ਸਿਲੈਕਟ ਕੀਤਾ, ਜਿਹਦੇ ਨਾਲ ਸਕੂਲ ਦਾ ਵਾਤਾਵਰਨ, ਬੱਚਿਆਂ ਦੇ ਵਿੱਚ ਜਾਗਰਤੀ, ਲੀਡਰਸ਼ਿਪ ਕੁਆਲਿਟੀ ਪੈਦਾ ਹੋ ਜਾਵੇ ਔਰ ਅੱਗੇ ਤੋਂ ਇਹ ਬੱਚੇ ਇੱਕ ਨਈ ਦਿਸ਼ਾ ਵੱਲ ਜਾਣ ਔਰ ਜਿਹੜੇ ਸਾਡੇ ਸਟੂਡੈਂਟ ਹੈ ਉਹਨਾਂ ਨੂੰ ਵੀ ਇਹ ਲੀਡਰਸ਼ਿਪ ਕੁਆਲਿਟੀ ਦਾ ਬੈਨੀਫਿਟ ਮਿਲੇ। ਔਰ ਇਹ ਸੋਚ ਹੈ ਸਾਡੀ ਜਿਹੜੀ ਨਏ ਪ੍ਰਿੰਸੀਪਲ ਸਾਰਿਕਾ ਸ਼ਰਮਾ ਹੈ ਉਹਨਾਂ ਦੀ ਬਦੌਲਤ ਇਹ ਨਏ ਨਏ ਕਾਰਿਆਕ੍ਰਮ ਹੋ ਰਹੇ ਨੇ। ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਇਹਨਾਂ ਦੇ ਜਿਹੜੇ ਕਾਰਿਆਕ੍ਰਮ ਹੈ ਉਹਨਾਂ ਨੂੰ ਮੈਂ ਹਮੇਸ਼ਾ ਐਪਰੀਸ਼ੀਏਟ ਕਰਦਾ ਹਾਂ ਵੀ ਜੋ ਵੀ ਕੋਈ ਨਵੀਂ ਚੀਜ਼ ਦੱਸਣ ਦੀ ਕੋਸ਼ਿਸ਼ ਕਰਦੇ ਹੈ ਮੈਂ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੀ ਕੋਸ਼ਿਸ਼ ਕਰਦਾ। ਇਨਵੈਸਟਿਜਰ ਸੈਰੇਮਨੀ ਇਨ ਅਰ ਸਕੂਲ ਕੈਂਪਸ, ਦੇ ਹੈਵ ਸਿਲੈਕਟਡ ਸਟੂਡੈਂਟ ਕੌਂਸਲ ਐਂਡ ਆਈ ਐਮ ਅ ਪਾਰਟ ਆਫ ਦੈਟ ਸਟੂਡੈਂਟ ਕੌਂਸਲ। ਆਈ ਇਨਸ਼ੋਰ ਯੂ ਦੈਟ ਆਈ ਵਿਲ ਫੁਲਫਿਲ ਆਲ ਦ ਰਿਸਪੋਂਸਿਬਿਲਟੀਜ਼ ਐਂਡ ਆਈ ਐਮ ਪ੍ਰਾਊਡ ਆਫ ਦੈਟ ਸਟੂਡੈਂਟ ਕੌਂਸਲ। ਰਾਮਾ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਦੀ ਰਿਪੋਰਟ, ਚੈਨਲ 2।